अस्सलाम वालेकुम जी, अपना चैनल पीके पर खुश आमदीद कहते हैं सब भाइयों को। फीएट कंपनी ने भी अपने तमाम मॉडल्स की कीमतों में इजाफा कर दिया है और हमारे किसान भाइयों को एक दफ़ा दोबारा जो है मौका दे दिया है कि जो भाई पीछे रह गए हैं, अपना ट्रैक्टर वगैरह बुक नहीं करवा सके, लेना चाह रहे थे, पैसे वगैरह नहीं अभी बने, तो उनके पास अभी दोबारा यानी कि फीएट कंपनी ने उनको मौका दे दिया है कि आप जो हैं 10 फरवरी से पहले पहले अपना ट्रैक्टर वगैरह बुक करवा सकते हैं। ये डीलर हजरात की भी दरख्वास्त थी कंपनी को, काफ़ी ज़्यादा डीलर ने मिलकर जो है कंपनी को दरख्वास्त दी। दरख्वास्त यही थी कि आपको पता है मिलत कंपनी ने एक मतलब चांस तक नहीं दिया कि रातों रात इन्होंने अपनी कीमतों में इजाफा कर दिया, कोई चांस नहीं दिया। फीएट कंपनी जो है हर दफ़ा किसान भाइयों का साथ देती है, पिछली दफ़ा भी मैंने आपको बता भी रहा हूँ हर वीडियो में कि ये मौका देती है किसान भाइयों को, इस दफ़ा भी इन्होंने मौका दिया कि आप मार्केट में आएँ, मार्केट से ले सकते हैं। जब तक कंपनी रेट नहीं बढ़ाती मार्केट में भी रेट्स वगैरह नहीं बढ़ेगा, ठीक है। तो मार्केट में भी आपको पुराने रेट्स पर ट्रैक्टर मिल जाएंगे, 2023 मॉडल 22 मॉडल भी मार्केट में मौजूद हैं, लाहौर मार्केट में मौजूद हैं हम शादाब फार्म इंडस्ट्री, ठीक है। तो यहाँ पर काफ़ी ज़्यादा भाई आ रहे हैं मार्केट में ट्रैक्टर वगैरह लेने, पहले तो यहाँ पर कोई नहीं था, इन्होंने भी नए स्टॉक वगैरह मंगवा लिया है, तो आप आ सकते हैं लाहौर मार्केट में, आपको तमाम ट्रैक्टर 2022-23 मॉडल अवेलेबल हैं। भाजी अस्सलाम वालेकुम जी। वालेकुम सलाम। जने ट्रैक्टर ले आना है जी। हां जी। केड़ा ले आजे? कोई लिया नहीं ट्रैक्टर, मेरा तो देखते रहे हैं। दुबंग लेना है? दुबंग। ਇਹਨਾਂ ਦੀਆਂ ਸਸਤੀਆਂ ਨੇ ਕਿ ਇਹਨਾਂ ਵੀ ਮਹਿੰਗੀਆਂ ਕਰ ਦਿੱਤੀਆਂ? ਮਹਿੰਗੀਆਂ ਇਹ 31 ਲੱਖ ਤੇ 52,000 ਦਾ ਜੇ। ਹਾਂ ਜੀ ਹਾਂ ਜੀ। 4 ਵੀਲਰ ਜੇ? ਹਾਂ ਜੀ ਹਾਂ ਜੀ। ਤੇ ਜਿਹੜਾ ਦੂਸਰਾ ਜੇ ਉਹ ਜਿਹੜਾ ਇਹਦੇ ਤੋਂ ਮਤਲਬ ਦੂਸਰਾ ਨਾਰਮਲ ਹੈ ਸਿੰਗਲ ਜਿਹੜਾ ਉਹ ਜੇ ਹੁਣ 23 ਲੱਖ ਤੇ। ਭਾਜੀ ਇਹਨਾਂ ਦੀ ਨਵੀਆਂ ਕੀਮਤਾਂ ਬੜਾ 37 ਲੱਖ ਰੁਪਇਆ ਹੈ ਇਹਦੀ ਨਵੀਂ ਕੀਮਤ। ਆ ਇਹ ਤੁਹਾਨੂੰ ਪੁਰਾਣੀ ਤੇ ਮਿਲਦਾ ਪਿਆ? ਹਾਂ ਨਾ ਉਹ ਹੀ ਗੱਲ ਕਰਦੇ ਆ। ਹਾਂ ਜੀ ਹਾਂ ਜੀ। ਅਗਰ ਲੈਣਾ ਤੇ ਅੱਜ ਹੈ ਮੌਕਾ, ਦਸਤੀ ਲੈ ਲਓ, ਕੱਲ ਪਰਸੋਂ ਇਹਨਾਂ ਦੀ ਕੀਮਤਾਂ ਵੱਧ ਜਾਣ। ਹੁਣ ਆਏ ਆ ਲੈਣਾ ਤੇ ਹੈ। ਹਾਂ ਜੀ ਹਾਂ ਜੀ। ਕਿਹੜਾ ਗਾਜ਼ੀ ਲੈਣ ਆਏ ਜਾਂ ਮਿਲਦੇ ਦਾ ਕੋਈ? ਮੈਂ ਦਬੰਗ ਲਵਾਂਗੇ। 4 ਦਬੰਗ ਲੈਣਾ ਲਵਾਂਗੇ ਤੇ ਕੀ ਰੇਟ ਦੱਸ ਰਹੇ ਦਬੰਗ ਦਾ? ਦਬੰਗ ਦਾ ਇਹਦਾ ਦੱਸ ਰਹੇ ਨੇ 31-52 ਤੇ ਜਿਹੜਾ ਦੂਸਰਾ ਹੈ ਉਹਦਾ 23-52। 23 ਮਾਡਲ 22 ਮਾਡਲ? 23 ਮਾਡਲ। 23 ਮਾਡਲ ਕਿਹੜੇ ਇਲਾਕੇ ਜੋ ਆਏ ਭਾਈ? ਅਸੀਂ ਅਬਦਾਬਾਦ ਤੋਂ ਆਏ। ਅਬਦਾਬਾਦ ਤੋਂ ਆਏ। ਚਲੋ ਅੱਲਾ ਪਾ ਤੁਹਾਨੂੰ ਖੈਰ ਕਰੇ। ਖੈਰ ਮਿਹਰਬਾਨੀ। ਕਿਉਂਕਿ ਟਾਈਮ ਸਿਰ ਆ ਗਏ ਔਰ ਰੇਟ ਵੱਧ ਜਾਣੇ ਨੇ, ਮਿਲਦੇ ਵਾਲੇ ਵਧਾ ਦਿੱਤੇ ਨੇ ਭਾਈ, ਇਹਨਾਂ ਦਾ ਇਹ ਮਿਹਰਬਾਨੀ ਨਹੀਂ ਇਹਨਾਂ ਜੇ ਵਧਾਏ। ਇਹ ਭਾਈ ਅਸੀਂ ਖੜੇ ਹਾਂ ਸ਼ਦਾਬ ਫਾਰਮ ਇੰਡਸਟਰੀ, ਠੀਕ ਹੈ। ਮੇਨ ਡੀਲਰ ਨੇ ਅਲਗਾਜ਼ੀ ਟਰੈਕਟਰ ਲਿਮਿਟਿਡ ਦੇ, ਸਮਝ ਲਓ ਥੋੜ੍ਹਾ ਮੌਕਾ, ਜਿੰਨੀ ਜਲਦੀ ਹੋ ਸਕਦਾ ਆਪਣਾ ਟਰੈਕਟਰ ਵਗੈਰਾ ਬੁੱਕ ਕਰਵਾ ਲਓ, ਜਾਂ ਇਹਨਾਂ ਕੋਲ ਤੁਸੀਂ ਆ ਕੇ ਕੈਸ਼ ਲੈ ਸਕਦੇ ਹੋ। ਡੀਲਰ ਤੁਹਾਡਾ ਨੇ ਵਧਾ ਦਿੱਤੀਆਂ, ਇਹਨਾਂ ਮੌਕਾ ਨਹੀਂ ਦਿੱਤਾ ਹੈ। ਬਾਕੀ ਅਲਗਾਜ਼ੀ ਕੰਪਨੀ ਜਿਹੜੀ ਮੌਕਾ ਦਿੰਦੀ ਹੈ, ਪਿਛਲੀ ਦਫ਼ਾ ਜਦੋਂ ਮਿਲਦੇ ਨੇ ਸਭ ਤੋਂ ਪਹਿਲਾਂ ਕੀਮਤਾਂ ਵਧਾਈਆਂ ਸੀ, ਅਲਗਾਜ਼ੀ ਕੰਪਨੀ ਨੇ ਤਾਂ ਵੀ ਮੌਕਾ ਦਿੱਤਾ ਵੀ ਤੁਸੀਂ ਬੁਕਿੰਗ ਵਗੈਰਾ ਕਰਵਾ ਲਓ, ਦੋ ਤਿੰਨ ਦਿਨ ਦਾ ਟਾਈਮ ਦੇ ਦਿੱਤਾ ਸੀ। ਇਸ ਤੋਂ ਬਾਅਦ ਬਿਲਕੁਲ ਉਹੀ ਸਿਚੁਏਸ਼ਨ ਹੈ, ਬਿਲਕੁਲ ਸੇਮ। ਆਹ ਦੇਖ ਲਓ ਸ਼ਦਾਬ ਇੰਡਸਟਰੀ ਦੇ ਵੱਲੋਂ ਇੱਕ ਹੀ ਟਰੈਕਟਰ ਵਗੈਰਾ ਬਾਹਰ ਹੁੰਦਾ ਸੀ, ਅੱਜ ਇਹਨਾਂ ਨਵੇਂ ਮੰਗਾ ਲਏ ਨੇ 70-56 ਵੀ ਆ ਗਿਆ 4 ਵੀਲ, ਜਿਹਨਾਂ 385 ਲੈਣਾ ਜੀ। ਉਹ ਤਾਂ ਇਹ ਨਹੀਂ ਪ੍ਰਾਪਤ ਕਰਨ ਠੀਕ ਹੈ, ਪ੍ਰੈਫਰ ਕਰਨ 70-56 ਨਹੀਂ ਉਹ ਲੈਣਾ ਠੀਕ ਹੈ ਜੀ। ਇਹ ਵੀ 85 ਹੋਰਸ ਪਾਵਰ 4 ਵੀਲ ਹੈ। ਬਾਕੀ ਹੈ ਜੀ ਗਾਜ਼ੀ ਵੀ ਖੜ੍ਹਾ ਇੱਥੇ, ਇਹ ਦੇਖ ਲਓ